ਅਜਵੈਨ ਇੱਕ ਜਾਂ ਐਕਸਟਰਾ ਸੌਂਫ, ਇਹਨਾਂ ਸਾਰਿਆਂ ਤੁਸੀਂ ਪੀਸ ਲੈਣਾ। ਪੀਸ ਕੇ ਇਹਨੂੰ ਰਾਤ ਨੂੰ ਭੇਜ ਦੇਣਾ, ਸੁਬਾਹ ਇੱਕ ਵਾਲਾ ਦਿਲਾ ਕੇ ਇਹ ਪਾਣੀ ਤੁਸੀਂ ਪੀ ਲੈਣਾ। ਇਹਦਾ ਥੋੜੀ ਤੁਸੀਂ ਮਲੱਠੀ ਸ਼ਾਫ ਕਰ ਲੈਣੀ, ਇਹਦੇ ਨਾਲ ਤੁਹਾਡੀ ਖਾਂਸੀ ਵੀ ਕੰਟਰੋਲ ਹੋ ਜਾਏਗੀ, ਐਲਰਜੀ ਵੀ ਕੰਟਰੋਲ ਹੋ ਜਾਏਗੀ, ਖਾਂਸੀ ਵੀ ਨਹੀਂ ਆਏਗੀ, ਮੈਦਾ ਵੀ ਸੈੱਟ ਹੋ ਜਾਏਗਾ। ਇਹ ਤੁਸੀਂ ਪਾਣੀ ਵਿੱਚ ਉਬਾਲ ਕੇ ਪੀਣਾ। ਇਹਨਾਂ ਸਾਰੇ ਚੀਜ਼ਾਂ ਨੂੰ ਜੋ ਪਹਿਲੇ ਤੁਸੀਂ ਇਹਨਾਂ ਥੋੜਾ ਜਿਹਾ ਹਲਕਾ ਰੋਸਟ ਕਰ ਲਿਆ ਕਰੋ, ਥੋੜਾ ਗਰਮ ਕਰ ਲਓ, ਕਿਉਂਕਿ ਜਰਾਸੀਮ ਖਤਮ ਹੋ ਜਾਣ। ਉਸ ਤੋਂ ਬਾਅਦ ਇਹਨੂੰ ਪੀਸ ਲਓ। ਪੀਸ ਕੇ ਇਹਨੂੰ ਇੱਕ ਚਮਚ ਰੋਜ਼ ਤੁਸੀਂ ਪਾਣੀ ਵਿੱਚ ਉਬਾਲਣਾ, ਇੱਕ ਗਲਾਸ ਪਾਣੀ ਦੇ ਵਿੱਚ ਅੱਧਾ ਗਲਾਸ ਰਾਈ ਉਹਨੂੰ ਪੀ ਲੈਣਾ। इंशाल्लाह तो बहुत बड़ी शुभा होगी। अल्लाह हाफिज़।